207 श्री अकाल। एक बार फिर मसली पंजाब के प्रोग्राम खुण चर्चा लेके असी हाजिर हो चुके हैं। जिस तरह तुहानू पता कि प्रोग्राम खुण चर्चा के असी हर रोज़ पंजाब मसलों पर गलबात करते पंजाब मसलों पर गलबात सुभाविक है क्योंकि पंजाब के मसले ज्यों त्यों ने। जिथे एक पासे पंचायती जिहड़ी पंचायतों ने पंजाब सरकार द्वारा भंग कर दी गई और उत्थे पंजाब दे पंजाब एंड हरियाणा हुई हाई कोर्ट ने सरकार नू लानता पाउंदिया कहा कि तुसी किस बिहाफ ते यह पंचायतां जिहड़ियां ने भंग कर दित्तियां गईयां जदों कि यह लोगों के चुने हुए नुमाइंदे हुंदे ने। सरकार नू जवाब तलबी करने लई कहा, हुण सरकार अपना की जवाब दाखिल करती है ये आने वाले एक दो दिनों विच पता लगेगा। लेकिन कुल मिला के पंजाब सरकार की किरकिरी जिहड़ी है वह नज़र हुंदी नज़र आ रही है। पंजाब सरकार ने इस तो पहला भी बहुत सारे अपने आप हुदरियां करके फैसले ले जिन्हां उत्ते जां तां हाई कोर्ट ने रोक ला दित्ती गई जां फिर किसी ना किसी गल ते वह अड़चन पैदा हो गए। पंजाब सरकार नू इह सोचना चाहीदा है कोई भी फैसला लैण तो पहला कि इस फैसले तो बाद इहदा रिजल्ट इहदा नतीजा जिहड़ा है वह की आऊगा। हालांकि भगवंत मान की सरकार पंजाब दे विच वधिया काम कर रही है इस कोई शक वाली गल नहीं, लेकिन कुछ गल्लां इस तरह दियां ने कि जिहड़ा भगवंत मान खुद मुख्यमंत्री पंजाब मैनूं इह लगता है भी किसी की सलाह नहीं लैंदे। जे सलाह लैंदे होंदे तां शायद इस तरह दियां गल्लां ना करदे। कब्जा तुसीं काबज हैगे हो, तुहाडे कोल 92 MLA ने, होर तुसीं कित्थे कित्थे काबज होणा। सो इस करके अपनी मोनोपोली बना लेना पूरे पंजाब दे विच भी असीं विकास दा ठेका लिया, इदां कदे नहीं हुंदा। विकास जिहड़ा है वह मिल के हुंदा। विकास लई तुसीं दूजियां पार्टियां दे बंदे भी लै सकदे हो, बुद्धिजीवी भी लै सकदे हो, पर तुसीं इदां नहीं करदे क्योंकि हर चीज़ ते तुसीं अपना हक जिहड़ा है वह तुसीं अजमाउणा चाहुंदे हो और पंजाब नूं तुसीं अपनी निजी जिहड़ी हैगी सरमाया बना के पंजाब नूं जिहनूं कह सकदे आ उह अपने तरीके नाल चलाउणा चाहुंदे हो। यही कम श्रोमणी अकाली दल करदी सी। सुखबीर सिंह बादल का भी यही निशाना हुंदा सी कि पंजाब नूं कब्ज़े 'च कीता जाए। इस तो पहला यह नहीं कि आम आदमी पार्टी धक्केशाही कर रही है, अकाली दल भी धक्केशाही करता रहा। अकाली दल भी इदा ही लोगों धक्के रलेवा डरा धमका के अपनी पार्टी में रला रहा, इस तरह वह भंग भी करता रहा, इस तरह वह चोणों के नशा भी बनता रहा। बहुत सारे इल्जाम ने, मेरे इल्जाम नहीं है, लोगों के इल्जाम ने, खबरों के इल्जाम ने जिहड़े कि पहलां वालियां पार्टियां लगते आ रहे हैं। सो ये इल्जाम जिहड़े ने लगभग सारिया पार्टियां लगे ने, कांग्रेस से, अकाली दल से, आम आदमी पार्टी से। लेकिन सवाल इत्थे खड़ा हुंदा कि पंजाब दे लोकां नूं इहदा की बेनीफिट। पंजाब दे लोकां नूं बेनीफिट होना बहुत जरूरी है, पर पंजाब की जवानी अज भी विदेशों वल तुरी हुई है, पंजाब की जवानी अज भी नशे में गलतान है, उहदे विच एक रत्ता भर भी सुधार जिहड़ा है वह नहीं आया। सो सुधार क्यों नहीं आया? क्योंकि जो कुत्ती जिहड़ी है चोरों के नाल मिल जाए तो फिर सुधार आना मुश्किल है। मान लो पिंड दे विच कोई पिंड की पंचायत मैंबर, कोई पंच, कोई सरपंच जां कोई समाज सेवी अगर नशेड़ियों के खिलाफ कोई शिकायत करता है तो नशेड़ियों नूं पहलां पता लग जाता है कि शिकायत कीती किहने है। इहदा मतलब पुलिस डिपार्टमेंट दे विच कोई ना कोई इस तरह की कांगयारी हैगी है जिहड़ी कि उन्हां नशेड़ियों नूं, उन्हां तस्करां नूं इतलाह करदी कि तेरे खिलाफ फलाना बंदा ज़्यादा बोल रहा, इस करके तुसीं उहनूं संभालो। फिर उस तों बाद नशेड़ी की करदे ने, वह उन्होंने घर से जाके पत्थर बरसाते हैं, कातलाना हमले करते ने, उन्होंने कुटमार करते हैं, उन्होंने धियां भैणों तंग करते हैं भी तुसी साडे खिलाफ शिकायत क्यों की। इस तरह दी घटनावां पंजाब दे विच डेली आ रही ने। लुट, कसुट, स्नैचिंग ये रोज़ रूटीन का एक वर्क हो गया पंजाब दे विच। कल जीरकपुर दे विच एक सबका फौजी जिहड़ा है, सिपाही है, रिटायर्ड बजुर्ग, वह बैंक दे विच पैसे कढ़ाउण जांदा, 50,000 रुपये उहदे कोले सी, एक लुटेरा मोटरसाइकिल ते आउंदा ते उहनूं खिच के लै जांदा। खिचण तों बाद की हुंदा, वह बजुर्ग लुट जिहड़ा लुटेर मोटरसाइकिल दे हथ पा के उहदे मगर मगर तुरिया, उह घड़ीसिया जांदा और उहदे गोडे तक छिले जांदे ने। CCTV कैमरे विच रिकॉर्ड हो गई सारी वारदात, लेकिन वह फड़े जांदे नहीं, फड़े जांदे बाद दी गल। लेकिन सवाल इत्थे खड़ा कि बजुर्ग हुण बैंकों में पैसे जमा नहीं कराउण जा सकते? कि बजुर्गों नूं कन्नां दीआं बालियां पाउण दा कोई हक नहीं? कि बजुर्गों नूं हुण चंगे कपड़े पाउण दा कोई अधिकार नहीं रहा? क्योंकि पंजाब 'च नशा इन्ना फैल गया, पंजाब 'च नशेड़ी तस्कर इन्ने हो गए कि अज हर चौंक ते नशा मिलदा है। कोई चाह वाला बेच रहा है, कोई सब्जी वाला बेच रहा है, चिट्टे का कारोबार बड़े तादाद तो शुरू होकर छोटी तादाद से आके खत्म हो गया। ये खत्म नहीं होया, ये होर हौली हौली पनपदा होया नज़र आ रहा।
दोस्तों पंजाब नू नज़र लग चुकी है, कोई शक वाली गल नहीं, पंजाब बर्बाद हो चुका है। और पंजाब नू सामने लई हुण कोई गैबी शक्ति की लोड़ है, पंजाब नू बाबे नानक वर्गे की कोई औलीए की कोई पीर पैगंबर की लोड़ है, क्योंकि इन्हां पोलीटिकल लोगों के बस में पंजाब नू सुधारन दा हुण नहीं रहा। हर रोज़ कतलोगारत है, हर रोज़ मर्डर है, कोई मर्डर प्लैन कर रहा है, कोई बैंक लुटन की प्लैन कर रहा है, कोई पेट्रोल पंप लुटन की प्लैन कर रहा है। हुण कल जग्गू भगवानपुरीए का एक गुरगा जिन्हों गैंगस्टर साथी कहने उन्हों गिरफ्तार कर लिया, गोलीबारी हुई, क्रॉस गोलियां चलियां, उसकी लत्त विच उसके पैर में गोली लग गई। तुसीं तस्वीरां वेख सकदे हो किस तरीके दे नाल उहनूं पंजाब पुलिस अधिकारी उस गैंगस्टर नूं अनिल बिश्नोई नूं किवें उहनूं चाके 6 फेस मोहाली दे हस्पताल में लैके जांदे ने, और यह भी लोड़ींदा सी किसी ना किसी बहुत वड्डे जुर्म दे विच। सो कहण दा मेरा मतलब यह है भी इस तरह दीआं तस्वीरां कोई पहलियां तस्वीरां नहीं है, यह तस्वीरां हर रोज़ आउंदीआं ने। कल नवांशहर दे विच भी इदां ही होया, नवांशहर दे विच 2 नौजवान दुकान शटर बंद होया कीता होया, उहदे बाहर बैठे ने, अन्नेवाह 2 नौजवान आउंदे ने मोटरसाइकिल ते और ताबड़तोड़ गोलियां चला के फरार हो जाते हैं। इस हादसे में एक दी मौत हो जाती है, एक जख्मी हो जाता। हुण तुसीं वेखो सोचो कि की बैठण दा हुण समा है। अगे हुंदा सी जदों पिंड दे दरवाजे खुले हुंदे सी, दरवाजा कोई नहीं सी हुंदा और बेड़े दे विच ही लोग पए हुंदे सी। अजकल बेड़े विच पैण दा ओह कल्चर ही खत्म हो गया, लोग कुंडियां 3-3 कुंडियां ला के पैंदे ने। क्यों ला के पैंदे ने? क्योंकि उन्होंने पता है भी चोर लुटेरा तस्कर कोई पता नहीं, घरों उन्होंने आ जाए, उन्होंने कातलाना हमला कर जाए। हुण सब तो वड्डी गल एक होर भी है, ये लुट के नहीं जाते, जो इनका विरोध करते हैं तो इन्हों को तेज धार हथियार होंगे ने, पिस्तौल होंगे ने, बरछे राडा होंदिया ने, फिर मार के जाते हैं। एक घर के विचों एक मार गए, 2 मार गए, 4 जख्मी करते, कई बार सारा टब्बर ही हस्पताल के जेरे इलाज होंगे। सो ये पंजाब के गल्लां कदों बंद होणगियां? अज तो जे आप 15-20 साल आप पिछे जाइए तो यह गल्लां यूपी बिहार से सुनते होंगे सी भी यार यूपी बिहार च बहुत गुंडागर्दी है, लेकिन यूपी बिहार फिर भी हरे शांत हो गया, लेकिन सारी गुंडागर्दी साढ़े पंजाब च आ गई। हुण पंजाब नूं इन्हां गुंडियां तो किवें बचाया जाऊगा? यह नहीं कि हालांकि पुलिस काम नहीं कर रही, पुलिस काम कर रही है, पर जे इन्हां गुंडियां नूं इन्हां गैंगस्टरां नूं शुरू तो ही नत्थ पाई जांदी तां शायद पंजाब नूं बड़े सोहणे तरीके दे नाल संभालिया भी जा सकता सी और बचाया भी जा सकता सी। सिडनी दी धरती ते आपां अजकल लैल साहब आस्ट्रेलिया उह गए होए ने, कल भी अपने आस्ट्रेलिया के कुछ बंदियां दे नाल गलबात हुई सी जिन्हां ने बड़ा शो दे विच भरमा हुंगारा जिहड़ा है वह दिता सी। उस तो बाद उन्हां भरमे हुंगारे तो बाद उन्होंने लोगों ने बहुत सारी साढ़े गलबात की, और गलबात करन तो बाद जिहड़ा हैगा उन्होंने दस्सिया कि पंजाब प्रति असी भी चिंतित हाँ। आप अगे बढ़ने तो पहले एक ब्रेक ले लीए, एक छोटी जी कमर्शियल ब्रेक ले लिया, ब्रेक तो बाद आप फिर हाजिर होने और तुसी जायो ना और तुसी इस तरह ही प्रोग्राम खुण चर्चा वेखते रहो। बाबा बंगाली जी सारी सिद्धियां दे मालिक, जेकर तुहानू भी कोई समस्या है ता तुरंत कॉल करो गोल्ड मेडलिस्ट बाबा बंगाली जी, जिन्हां दा फोन नंबर है 95574 99 750। घर बैठे समस्या दा हल, वशीकरण, लव मैरिज, मन चाहा प्यार, घर क्लेश, नौकरी कारोबार दा ना चलना, पति पत्नी च अनबन, सौतन अते दुश्मन तो छुटकारा, प्रेम व्याह, औलाद दा कहने तो बाहर होना, मेरा वादा टुटन नहीं दवांगा तुहाडा प्यार, सलाह मशवरे दी कोई फीस नहीं, 100% नतीजे, फीस नहीं बल्कि कम होने ते इनाम लवांगा। संपर्क करो गोल्ड मेडलिस्ट बाबा बंगाली जी, फोन नंबर 95574 99 750 ते। हेलो लैल साहब, तुहाडा बहुत बहुत स्वागत है शो च, तुसी लाइव हो जी साडे नाल। ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ। ਗਿੱਲ ਸਾਹਿਬ ਸਤਿ ਸ੍ਰੀ ਅਕਾਲ, ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਹਾਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਰੱਖੜੀ ਦਾ ਤਿਉਹਾਰ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਔਰ ਰੱਖੜੀ ਦਾ ਤਿਉਹਾਰ ਸਿਡਨੀ ਪੂਰੀ ਮੁਲਕ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਤੁਹਾਡੇ ਰੱਖੜੀ ਦੇ ਸੰਬੰਧ ਵਿੱਚ ਕੀ ਪ੍ਰੋਗਰਾਮ ਹੋਇਆ ਕੱਲ੍ਹ ਸਿਡਨੀ ਦੇ ਵਿੱਚ? ਤੁਸੀਂ ਉੱਥੇ ਗਏ ਵੀ ਸੀ, ਉਹਨੂੰ ਕਵਰ ਵੀ ਕੀਤਾ ਸੀ, ਉਹ ਕਿੰਨਾ ਨੇ ਉਹ ਪ੍ਰੋਗਰਾਮ ਕਰਵਾਇਆ ਸੀ? ਗਿੱਲ ਸਾਹਿਬ ਮੇਰੇ ਵੱਲੋਂ ਵੀ ਸਾਰੇ ਸੰਸਾਰ 'ਚ ਬੈਠੇ ਸਾਡੇ ਜਿਹੜੇ ਪੰਜਾਬੀ ਨੇ ਜਾਂ ਸਾਡੇ ਜਿੰਨੀਆਂ ਵੀ ਭੈਣਾਂ ਵੀਰ ਸਾਰੇ ਬੈਠੇ ਨੇ, ਜਾਂ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਰੱਖੜੀ ਦੀਆਂ ਮੁਬਾਰਕਾਂ। ਜਿੱਥੋਂ ਤੱਕ ਆਸਟ੍ਰੇਲੀਆ ਦਾ ਦੇ ਸਿਡਨੀ ਸ਼ਹਿਰ ਦਾ ਸਵਾਲ ਹੈ ਰੱਖੜੀ ਦੀ,
ਇੱਥੇ ਬਾਕੀ ਤੇ ਜਿਹੜੇ ਦੇਸ਼ ਤੁਹਾਨੂੰ ਪਤਾ ਹੀ ਜਿੰਨੇ ਵੀ ਬਾਹਰਲੇ ਦੇਸ਼ ਇਹਨਾਂ 'ਚ ਹੋਰ ਤਾਂ ਕੋਈ ਇੱਦਾਂ ਦੇ ਤਿਉਹਾਰ ਨਹੀਂ ਮਨਾਏ ਜਾਂਦੇ, ਪਰ ਜਿੱਥੇ ਕਿੱਥੇ ਵੀ ਪੰਜਾਬੀ ਜਾਂ ਭਾਰਤੀ ਭਾਈਚਾਰਾ ਬੈਠਾ ਹੋਇਆ ਉੱਥੇ ਜਿੰਨੇ ਵੀ ਆਪਣੇ ਤਿਉਹਾਰ ਨੇ ਉਹਨਾਂ ਨੂੰ ਬੜੀ ਮਤਲਬ ਸ਼ਿੱਦਤ ਨਾਲ ਔਰ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਜੀ। ਇਸੇ ਤਰ੍ਹਾਂ ਸਿਡਨੀ ਦੇ ਅੰਦਰ ਇੱਕ ਸ਼੍ਰੀ ਓਮ ਕੇਸ ਗਰੁੱਪ ਹੈ ਜਿਹੜਾ ਸੀਨੀਅਰ ਸਿਟੀਜ਼ਨ ਦੇ ਕੁਝ ਸੈਂਟਰ ਜਿਹੜੇ ਇੱਥੇ ਨੇ ਉਹਨਾਂ ਨੂੰ ਚਲਾਉਂਦਾ। ਉਹ ਬਹੁਤ ਵਧੀਆ ਤੋਂ ਇੱਥੇ ਜਿਹੜੇ ਸੈਂਟਰ ਚਲਾਏ ਗਏ ਨੇ ਜਿਨ੍ਹਾਂ ਸੈਂਟਰਾਂ ਦੇ ਵਿੱਚ ਭਾਰਤੀ ਭਾਈਚਾਰੇ ਦੇ ਲੋਕ ਜਿਹਨਾਂ 'ਚ ਮੇਰਾ ਖਿਆਲ ਆਪਣੇ ਭਾਰਤ ਦੇ ਦੇਸ਼ ਦੇ ਹਰ ਸੂਬੇ 'ਚੋਂ ਜਿਹੜੇ ਜਿਹੜੇ ਜਿੰਨੇ ਵੀ ਸਿਡਨੀ ਸ਼ਹਿਰ 'ਚ ਰਹਿ ਰਹੇ ਓਲਡ ਏਜ ਬੰਦੇ ਨੇ 60 ਤੋਂ 60 ਅਬਵ ਤੋਂ ਲੈ ਕੇ 92 ਸਾਲ 95 ਸਾਲ ਤੱਕ ਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਦੇ ਸੈਂਟਰਾਂ ਨੂੰ ਇੱਥੇ ਚਲਾਇਆ ਜਾਂਦਾ। ਉਹਨਾਂ ਸੈਂਟਰਾਂ ਦੇ ਵਿੱਚ ਜਿਹੜੇ ਨੇ ਬਾਕੀ ਜਿਹੜੀਆਂ ਐਕਟੀਵਿਟੀ ਜਿਵੇਂ ਤੁਸੀਂ ਕਹਿ ਲਓ ਐਕਸਰਸਾਈਜ਼ ਹੈ, ਗੀਤ ਵਗੀਤ ਨੇ, ਗਾਣੇ ਨੇ, ਵਿਚਾਰ ਵਟਾਂਦਰਾ ਹੈ ਜਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਜਿਹੜੀਆਂ ਉਹ ਬਸ ਇਹਨਾਂ ਦੇ ਖੁਸ਼ੀ ਵਾਸਤੇ ਇਹਨਾਂ ਦੇ ਵਾਸਤੇ ਜਿਹੜੇ ਸੈਂਟਰ ਚਲਾਏ ਜਾਂਦੇ ਨੇ। ਤਾਂ ਇੱਥੇ ਸਿਡਨੀ ਸ਼ਹਿਰ ਦੇ ਵਿੱਚ ਜਿਹੜੇ 3 ਸੈਂਟਰ ਸੀ ਜਿਨ੍ਹਾਂ ਦੇ ਵਿੱਚ ਰੱਖੜੀ ਦਾ ਜਿਹੜਾ ਤਿਉਹਾਰ ਸੀ, ਮੈਂ ਅੱਗੇ ਦੱਸਿਆ ਸੀ ਤੁਹਾਨੂੰ ਵੀ ਰੱਖੜੀ ਦਾ ਤਿਉਹਾਰ ਜਿਵੇਂ ਪੰਜਾਬ ਦੇ ਅੰਦਰ ਹਰ ਦੁਕਾਨ ਦੇ ਉੱਤੇ ਜਾਂ ਬਾਜ਼ਾਰਾਂ ਦੇ ਵਿੱਚ ਬਹੁਤ ਵੱਡੀਆਂ ਰੌਣਕਾਂ ਹੁੰਦੀਆਂ ਨੇ ਜਿੱਥੇ ਸਾਡੀਆਂ ਭੈਣਾਂ ਤੇ ਧੀਆਂ ਉਹ ਰੱਖੜੀ ਨੂੰ ਖਰੀਦਦੀਆਂ ਨੇ ਆਪਣੇ ਭਰਾ ਨੂੰ ਬੰਨਣ ਵਾਸਤੇ, ਇਸ ਤਿਉਹਾਰ ਨੂੰ ਮਨਾਉਣ ਲਈ। ਏਦਾਂ ਦਾ ਇੱਥੇ ਤੇ ਬਾਜ਼ਾਰਾਂ ਦੇ ਵਿੱਚ ਕੋਈ ਬਹੁਤੀ ਵੱਡੀ ਰੌਣਕ ਨਹੀਂ ਹੁੰਦੀ। ਰੌਣਕ ਉੱਥੇ ਹੁੰਦੀ ਹੈ ਜਿੱਥੇ ਪੰਜਾਬੀ ਭਾਈਚਾਰਾ ਜਾਂ ਇੰਡੀਅਨ ਜਿਹੜੇ ਭਾਰਤੀ ਲੋਕ ਰਹਿੰਦੇ ਨੇ ਉਹਨਾਂ ਸ਼ਾਪਸ ਤੇ ਜਾਂ ਉਹਨਾਂ ਮਾਲਸ ਦੇ ਵਿੱਚ ਥੋੜਾ ਬਹੁਤਾ ਜਿਹੜਾ ਉਹ ਅਸਰ ਜਿਹੜਾ ਵੇਖਣ ਨੂੰ ਪੈਂਦਾ। ਬਾਕੀ ਜਿੱਥੋਂ ਤੱਕ ਸੈਂਟਰਾਂ ਜਿੱਥੇ ਸਾਰੇ ਬੰਦੇ ਓਲਡ ਸੀਨੀਅਰ ਆਉਂਦੇ ਨੇ ਜਾਂ ਹੋਰਨਾਂ ਥਾਵਾਂ ਤੇ ਜਿੱਥੇ ਪੰਜਾਬੀ ਭਾਈਚਾਰਾ, ਉਹਨਾਂ 'ਚ ਅੱਜ ਤੇ ਕੱਲ 2 ਦਿਨ ਜਿਹੜਾ ਉਹ ਜਿਹੜਾ ਰੱਖੜੀ ਦਾ ਤਿਉਹਾਰ ਆ ਉਹ ਜ਼ਰੂਰ ਮਨਾਇਆ ਗਿਆ। ਉਸ ਰੱਖੜੀ ਦੇ ਤਿਉਹਾਰ ਦੇ ਵਿੱਚ ਰੱਖੜੀ ਦੇ ਤਿਉਹਾਰ ਦੇ ਸੰਬੰਧਿਤ ਵੱਖ ਵੱਖ ਵਿਚਾਰਧਾਰਾ ਵਿਚਾਰਾਂ ਹੋਈਆਂ ਕਿ ਰੱਖੜੀ ਦਾ ਤਿਉਹਾਰ ਸ਼ੁਰੂ ਕਦੋਂ ਹੋਇਆ ਸੀ, ਇਹਦਾ ਮਕਸਦ ਕੀ ਹੈ, ਇਹ ਕਦੋਂ ਮਤਲਬ ਜਿਹੜੀ ਉਹ ਸਟਾਰਟ ਹੁੰਦੀ ਹੈ ਭਾਰਤੀ ਸੱਭਿਆਚਾਰ ਦੇ ਮੁਤਾਬਕ ਜਾਂ ਇਹ ਇਤਿਹਾਸਕ ਤੌਰ ਤੇ ਜਿੱਦਾਂ ਦਾ ਵੱਖ ਵੱਖ ਵਿਚਾਰਾਂ ਸੀ ਜਿਹੜੀਆਂ ਵਿਚਾਰਾਂ ਮੈਂ ਇੱਥੋਂ ਰਿਕਾਰਡ ਕੀਤੀਆਂ ਉਹਨਾਂ ਦੇ ਵਿਚਾਰ ਜਾਣੇ। ਸੋ ਉਹਦੇ 'ਚ ਉਹਨਾਂ ਸਭਨਾਂ ਨੇ ਵਿਚਾਰਾਂ ਦੇ ਨਾਲ ਨਾਲ ਇੰਜੋਏ ਬਹੁਤ ਕੀਤਾ ਔਰ ਰੱਖੜੀ ਦੇ ਸੰਬੰਧਿਤ ਗੀਤ ਵੀ ਗਾਏ, ਰੱਖੜੀ ਨਾਲ ਸੰਬੰਧਿਤ ਵਿਚਾਰਾਂ ਵੀ ਕੀਤੀਆਂ ਔਰ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਆ ਇਹਨਾਂ ਸੈਂਟਰਾਂ 'ਚ ਰੱਖੜੀ ਜਿਹੜੀ ਆ ਉਹ ਦਾ ਤਿਉਹਾਰ ਜਿਹੜਾ ਸੈਲੀਬ੍ਰੇਟ ਕੀਤਾ ਗਿਆ। ਉਹਦੇ 'ਚ ਕਈਆਂ ਨੇ ਤਾਂ ਆਪਣੇ ਘਰੋਂ ਤੋਂ ਸਮਾਨ ਬਣਾ ਕੇ ਲਿਆਂਦੇ ਹੋਏ ਸੀ ਖਾਣ ਵਾਲਾ। ਜਿਹਨ ਮੈਂ ਤੁਹਾਨੂੰ ਕਿਵੇਂ ਬਿਆਨ ਕਰਾਂ ਕਿ ਭਾਰਤ ਦੇ ਕੁਝ ਸੂਬਿਆਂ 'ਚ ਕੋਈ ਵੱਖਰੀ ਵੱਖਰੀ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਬਣਦੀਆਂ ਨੇ ਉਹਨਾਂ ਦੇ ਨਾਵਾਂ ਦਾ ਵੀ ਮੈਨੂੰ ਆਪ ਤੇ ਖੁਦ ਸ਼ਾਇਦ ਨਹੀਂ ਬਿਆਨ ਕਰ ਸਕਦਾ, ਪਰ ਜਿਹੜੇ ਉਹ ਲਿਆ ਕੇ ਆਏ ਸੀ ਉਹਨਾਂ ਨੇ ਉਹਨਾਂ ਦਾ ਜਿਹੜਾ ਉਹ ਵੀਡੀਓ 'ਚ ਜ਼ਰੂਰ ਉਹਨਾਂ ਨੇ ਬੋਲਿਆ ਵੀ ਆਹ ਚੀਜ਼ ਹੈ, ਇਹ ਚੀਜ਼ ਹੈ। ਸੋ ਸਾਰਿਆਂ ਨੇ ਰਲ ਕੇ ਖਾਣਾ ਖਾਧਾ, ਬਿੰਜੋ ਖੇਡੀ ਔਰ ਰੱਖੜੀ ਦੇ ਤਿਉਹਾਰ ਦੀ ਜਿਹੜੀ ਖੁਸ਼ੀ ਮਨਾਉਣ ਲਈ ਉਹਨਾਂ ਨੇ ਵੱਖ ਵੱਖ ਵਿਚਾਰ ਦੇ ਤੇ ਤੇ ਗੀਤ ਵਗੀਤ ਨਾਲ ਜਿਹੜਾ ਉਹ ਜਿਹੜਾ ਇੱਥੇ ਸਿਡਨੀ 'ਚ ਉਹ ਜਿਹੜਾ ਰੱਖੜੀ ਦਾ ਤਿਉਹਾਰ ਆ ਉਹ ਬੜੀ ਸ਼ਾਨੋ ਸ਼ੌਕ ਦੇ ਨਾਲ ਇਹਨਾਂ ਸੈਂਟਰਾਂ 'ਚ ਤੇ ਹੁਣ ਘਰਾਂ ਦੇ ਵਿੱਚ ਵੀ ਅੱਜ ਸ਼ਾਮ ਨੂੰ ਹੁਣ ਕੀ ਹੈ ਵੀ ਸਾਰੇ ਜਿਹੜੇ ਜਿੰਨੇ ਵੀ ਇੰਪਲਾਈ ਨੇ ਉਹ ਸਾਰੇ ਸਾਰੇ 4 ਵਜੇ ਤੋਂ ਬਾਅਦ ਡਿਊਟੀ ਆਫ ਕਰਕੇ ਘਰ ਆਉਂਦੇ ਨੇ। ਅਸੀਂ ਵੀ ਆਪਣੇ ਮੈਂ ਕਿਸੇ ਸਾਂਝ ਦੇ ਘਰੇ ਦੋਸਤਾਂ ਦੇ ਘਰੇ ਰੱਖੜੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਉਣ ਵਾਸਤੇ ਹੁਣ ਅਸੀਂ ਜਾ ਰਹੇ ਹਾਂ ਤੇ ਉੱਥੇ ਬੱਚੇ ਜਿਹੜੇ ਇੱਕ ਦੂਜੇ ਨੂੰ ਰੱਖੜੀ ਬੰਨਣਗੇ, ਇੱਕ ਦੂਜੇ ਨਾਲ ਸਾਂਝ ਪੈਦਾ ਕਰਨਗੇ, ਖਾਣਾ ਖਾਣਗੇ ਔਰ ਇੰਜੋਏ ਕਰਨਗੇ। ਜੀ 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 ਜਨਾਬ ਬਿਲਕੁਲ ਜ਼ਰੂਰੀ ਵੀ ਹੈ ਮੁਲਕ 'ਚ ਜਿਹੜਾ ਮਰਜ਼ੀ ਹੋਵੇ ਜਿੰਨਾ ਚਿਰ ਅਸੀਂ ਆਪਣੇ ਪੁਰਾਤਨ ਸੱਭਿਆਚਾਰ ਨੂੰ ਜਿੰਨਾ ਚਿਰ ਅਸੀਂ ਆਪਣੇ ਕਲਚਰ ਨੂੰ ਸਾਂਭ ਕੇ ਨਹੀਂ ਰੱਖਦੇ ਉਹਨਾਂ ਚਿਰ ਉਹ ਕਦਰਾਂ ਕੀਮਤਾਂ ਜਿਉਂਦੀਆਂ ਨਹੀਂ ਰਹਿ ਸਕਦੀਆਂ, ਕਿਉਂਕਿ ਜਿਹੜੀ ਸਾਡੀ ਜਨਰੇਸ਼ਨ ਹੈ ਛੋਟੇ ਛੋਟੇ ਬੱਚੇ ਨੇ ਜੇ ਉਹਨਾਂ ਨੂੰ ਦੱਸਾਂਗੇ ਨਹੀਂ ਵੀ ਰੱਖੜੀ ਦੀ ਮਹੱਤਤਾ ਕੀ ਹੁੰਦੀ ਹੈ, ਇਹ ਭੈਣ ਭਰਾ ਦਾ ਪਵਿੱਤਰ ਰਿਸ਼ਤਾ ਹੁੰਦਾ, ਤਾਂ ਉਹ ਨੇਚਰਲੀ ਗੱਲ ਹੈ ਵੀ ਉਹਨਾਂ ਕਦਰਾਂ ਕੀਮਤਾਂ ਤੋਂ ਬਹੁਤ ਦੂਰ ਚਲੇ ਜਾਣਗੇ ਮੁਲਕ ਜਿਹੜਾ ਮਰਜ਼ੀ ਹੋਵੇ, ਚਾਹੇ ਆਸਟ੍ਰੇਲੀਆ ਹੋਵੇ, ਕੈਨੇਡਾ ਹੋਵੇ ਚਾਹੇ ਇੰਡੀਆ ਹੋਵੇ। ਬਿਲਕੁਲ ਇਸੇ ਤਰ੍ਹਾਂ ਜਿਹੜੇ ਇਹਨਾਂ ਸੈਂਟਰਾਂ 'ਚ ਜਿੱਥੇ ਕਿੱਥੇ ਵੀ ਇਕੱਠੇ ਹੁੰਦੇ ਨੇ ਆਪਣੇ ਬੱਚਿਆਂ ਨੂੰ ਰੱਖੜੀ ਦੀ ਮਹੱਤਤਾ ਬਾਰੇ ਜ਼ਰੂਰ ਦੱਸਦੇ ਨੇ ਜੀ। ਅੱਜ ਵੀ ਇਹੀ ਗੱਲ ਉੱਥੇ ਜਿਹੜੇ ਸੀਨੀਅਰ ਜਿੰਨੇ ਵੀ ਆਏ ਸੀ ਉਹਨਾਂ ਤੋਂ ਸਵਾਲ ਜ਼ਰੂਰ ਮੈਂ ਪੁੱਛਿਆ ਸੀ ਵੀ ਰੱਖੜੀ ਦਾ ਤਿਉਹਾਰ ਜਿਹੜਾ ਇਹ ਕਦੋਂ ਸ਼ੁਰੂ ਹੋਇਆ,
ਕਿਵੇਂ ਮਨਾਇਆ ਗਿਆ, ਭਾਰਤ ਦੇ ਦੀ ਮਹੱਤਤਾ ਜਿਹੜੀ ਸੀ ਕੀ, ਉਹਦੇ ਚ ਸਭਨਾਂ ਨੇ ਆਪਣੇ ਆਪਣੇ ਪਰਿਵਾਰਾਂ ਦੇ ਤੌਰ ਤੇ ਵੀ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਤਿਉਹਾਰਾਂ ਦੇ ਨਾਲ ਜੋੜਨ ਵਾਸਤੇ ਉਹਨਾਂ ਦੀ ਮਹੱਤਤਾ ਬਾਰੇ ਦੱਸਦੇ ਵੀ ਇਹ ਭੈਣ ਤੇ ਭਰਾ ਦੇ ਰਿਸ਼ਤੇ ਦੀ ਜਿਹੜੀ ਜਿਹੜੀ ਉਹ ਗੰਢ ਹੈ ਕਿਵੇਂ ਜਿਹੜੀ ਆ ਮਜ਼ਬੂਤ ਹੁੰਦੀ ਹੈ, ਕਿ ਭਰਾ ਆਪਣਾ ਭੈਣ ਦੀ ਰੱਖਿਆ ਵਾਸਤੇ ਇੱਕ ਵਾਅਦਾ ਲੈਂਦਾ ਹੈ ਰੱਖੜੀ ਬੰਨ ਕੇ, ਧਾਗੇ ਧਾਗਾ ਬੰਨ ਕੇ ਜਾਂ ਰੱਖੜੀ ਬੰਨ ਕੇ, ਤੇ ਉਹ ਭੈਣ ਆਪਣੇ ਭਰਾ ਤੋਂ ਇੱਕ ਵਾਅਦਾ ਲੈਂਦੀ ਆ ਵੀ ਤੂੰ ਮੇਰੀ ਰੱਖਿਆ ਕਰਨੀ ਆ। ਤੇ ਪਿੱਛੇ ਜਿਹੜਾ ਇਤਿਹਾਸ ਸੀ ਉਸ ਇਤਿਹਾਸ ਨੂੰ ਉਹਨਾਂ ਸੀਨੀਅਰਸ ਨੇ ਵੱਖ ਵੱਖ ਆਪਣੇ ਵਿਚਾਰਾਂ ਦੇ ਅਨੁਸਾਰ ਇਹ ਦੱਸਣ ਦਾ ਜ਼ਰੂਰ ਯਤਨ ਕੀਤਾ, ਔਰ ਇਹ ਸਾਰੇ ਦੇ ਸਾਰੇ ਜਿਹੜੇ ਬਜ਼ੁਰਗ ਨੇ ਜਾਂ ਸੀਨੀਅਰਸ ਨੇ ਆਪੋ ਆਪਣੇ ਘਰਾਂ ਚ ਆਪਣੇ ਪੋਤਰਿਆਂ ਨੂੰ ਪੋਤੀਆਂ ਨੂੰ ਦੋਤਿਆਂ ਨੂੰ ਦੋਤੀਆਂ ਨੂੰ ਜਿੱਥੇ ਕਿੱਥੇ ਵੀ ਉਹ ਆਏ ਨੇ ਆਪਣੇ ਬੱਚਿਆਂ ਨੂੰ ਇਸ ਤਿਉਹਾਰ ਬਾਰੇ ਜਿੱਥੇ ਜਾਣਕਾਰੀ ਦੇ ਰਹੇ ਨੇ ਉਹਦੇ ਨਾਲ ਨਾਲ ਉਹਨਾਂ ਨਾਲ ਸ਼ੇਅਰ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਇੰਜੋਏ ਵੀ ਕਰ ਰਹੇ ਨੇ, ਮਨਾ ਵੀ ਰਹੇ ਨੇ। ਸੋ ਇਸ ਢੰਗ ਦਾ ਜਿਹੜਾ ਉਹ ਇੱਥੇ ਦਾ ਤਿਉਹਾਰ ਹੈ ਉਹ ਛੋਟੇ ਛੋਟੇ ਬੱਚਿਆਂ ਨੂੰ ਇਸ ਤਿਉਹਾਰ ਨਾਲ ਜੋੜਿਆ। ਇਸੇ ਤਰ੍ਹਾਂ ਬਾਕੀ ਜਿਹੜੇ ਤਿਉਹਾਰ ਨੇ ਭਾਰਤੀ ਜਿੱਥੇ ਕਿੱਥੇ ਵੀ ਗਏ ਨੇ ਜਾਂ ਖਾਸ ਕਰਕੇ ਪੰਜਾਬੀ ਉਸ ਆਪਣੇ ਆਪਣੇ ਘਰਾਂ ਚ ਆਪੋ ਆਪਣੇ ਕਸਬਿਆਂ ਚ ਜਿਹਨੂੰ ਆਪਾਂ ਸਵਰਬ ਕਹਿੰਦੇ, ਇੱਥੇ ਆਮ ਸ਼ਹਿਰਾਂ ਸਵਰਬ ਕਹਿ ਦਿੰਦੇ ਨੇ, ਸਾਡੇ ਤੇ ਕਹਿ ਦਿੰਦੇ, ਮਹੱਲੇ ਕਹਿ ਦਿੰਦੇ ਨੇ ਜਾਂ ਸੈਕਟਰ ਕਹਿ ਦਿੰਦੇ ਨੇ ਜਾਂ ਫੇਸ ਕਹਿ ਦਿੰਦੇ ਨੇ, ਇਹਨਾਂ ਇਸ ਸਿਡਨੀ ਸ਼ਹਿਰ ਦੇ ਵਿੱਚ ਜਿਹੜੇ ਸਵਰਬ ਨੇ ਜਿਹਨੂੰ ਆਪਾਂ ਕਸਬੇ ਕਹਿੰਦੇ ਮਹੱਲੇ ਕਹਿੰਦੇ ਆ ਸ਼ਹਿਰ ਇੱਕ ਹੀ ਆ, ਤੇ ਉਹ ਆਪੋ ਆਪਣੇ ਥਾਵਾਂ ਦੇ ਉੱਤੇ ਜਿਹੜੀ ਆ ਅੱਜ ਰੱਖੜੀ ਦਾ ਜਿਹੜਾ ਤਿਉਹਾਰ ਹੈ ਉਹ ਬੜੀ ਖੂਬਸੂਰਤੀ ਨਾਲ ਤੇ ਬਹੁਤ ਵਧੀਆ ਖੁਸ਼ੀ ਦੇ ਨਾਲ ਸਾਂਝੇ ਪਰਿਵਾਰ ਬੈਠ ਕੇ ਇੱਕ ਦੂਜੇ ਦੀ ਭੈਣਾਂ ਜਿਹੜੀਆਂ ਉਹ ਆਪਣੇ ਭਰਾਵਾਂ ਨੂੰ ਰੱਖੜੀ ਬੰਨ ਰਹੀਆਂ ਨੇ ਤੇ ਉਹਨਾਂ ਤੋਂ ਇੱਕ ਵਾਅਦਾ ਲੈ ਰਹੀਆਂ, ਤੇ ਜਿਹੜੇ ਦੂਸਰੇ ਸੀਨੀਅਰ ਨੇ ਉਹ ਵੀ ਇਸ ਰੱਖੜੀ ਦੇ ਤਿਉਹਾਰ ਨੂੰ ਮਨਾਉਣ ਲਈ ਪੂਰੇ ਉਤਸ਼ਾਹਤ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਜਦੋਂ ਤੁਸੀਂ ਉਹ ਵੀਡੀਓਜ਼ ਦੇਖੋਗੇ ਤੇ ਤੁਸੀਂ ਆਪਣੇ ਆਪ ਜਾਣਨ ਦਾ ਯਤਨ ਕਰੋਗੇ ਕਿ ਸਾਡੇ ਉਹਨਾਂ ਬਜ਼ੁਰਗਾਂ ਨੇ ਕਿਵੇਂ ਇਸ ਇਤਿਹਾਸ ਨੂੰ ਜਾਂ ਇਹ ਸਾਰੇ ਤਿਉਹਾਰਾਂ ਨੂੰ ਕਿਵੇਂ ਆਪਣੇ ਅੰਦਰ ਸਮੋਈ ਬੈਠੇ ਨੇ। ਜੀ ਬਿਲਕੁਲ ਜੀ, ਮੈਂ ਦੱਸਦਾ ਵੀ ਕੱਲ੍ਹ ਚੰਡੀਗੜ੍ਹ ਦੇ ਵਿੱਚ 13ਵੀਂ ਬਟਾਲੀਅਨ CRPF ਵੱਲੋਂ ਵੀ ਤੀਆਂ ਦਾ ਤਿਉਹਾਰ ਜਿਹੜਾ ਹੈ ਬੜੀ ਅਥੋਰੀ ਮਾਫ ਕਰਨਾ ਰੱਖੜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਸਕੂਲੀ ਬੱਚਿਆਂ ਨੇ CRPF ਦੀ ਕਮਾਂਡੈਂਟ ਸਿਸੋਦੀਆ ਮੈਮ ਉਹਨਾਂ ਕਮਲ ਸਿਸੋਦੀਆ ਉਹਨਾਂ ਨੂੰ ਰੱਖੜੀ ਬੰਨ੍ਹੀ ਗਈ, ਔਰ ਜਿੰਨੇ ਵੀ ਫੌਜੀ ਸਾਡੇ ਜਵਾਨ ਸੀ CRPF ਦੇ ਉਹਨਾਂ ਨੂੰ ਵੀ ਰੱਖੜੀਆਂ ਬੰਨ੍ਹੀਆਂ ਗਈਆਂ, ਔਰ ਹਲਕਾ ਫੁਲਕਾ ਪ੍ਰੋਗਰਾਮ ਜਿਹੜਾ ਸੀ ਉਹ ਬਹੁਤ ਵਧੀਆ ਰਿਹਾ। ਔਰ ਉੱਧਰੋਂ ਮੋਹਾਲੀ ਦੇ ਬਾਜ਼ਾਰਾਂ ਦੀ ਜੇ ਆਪਾਂ ਗੱਲਬਾਤ ਕਰੀਏ, ਉੱਥੇ ਤੇਜਿੰਦਰ ਮੈਮ ਬਾਜ਼ਾਰਾਂ ਦੇ ਵਿੱਚ ਤੁਰੇ ਫਿਰਦੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਦੇ ਫਿਰਦੇ ਨੇ, ਉੱਥੇ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਡਿਫਰੈਂਟ ਡਿਫਰੈਂਟ ਟਾਈਪ ਦੀਆਂ ਲਹਿਲ ਸਾਹਿਬ ਰੱਖੜੀਆਂ ਇਸ ਵਾਰ 10 ਰੁਪਏ ਤੋਂ ਲੈ ਕੇ 1 ਲੱਖ ਤੱਕ ਦੀ ਵੀ ਰੱਖੜੀ ਮਾਰਕੀਟ ਦੇ ਵਿੱਚ ਹੈਗੀ ਆ, ਸੋਨੇ ਦੀਆਂ ਰੱਖੜੀਆਂ ਵੀ ਨੇ, ਡਾਇਮੰਡ ਦੀਆਂ ਰੱਖੜੀਆਂ ਵੀ ਨੇ। ਔਰ ਨਾਲ ਨਾਲ ਲਹਿਲ ਸਾਹਿਬ ਇੱਕ ਹੋਰ ਚੀਜ਼ ਬੜੀ ਇਸ ਵਾਰ ਵੇਖਣ ਨੂੰ ਮਿਲੀ ਕਿ ਸਿੱਧੂ ਮੂਸੇਵਾਲੇ ਦੀ ਰੱਖੜੀ ਵੀ ਮਾਰਕੀਟ ਦੇ ਵਿੱਚ ਅਵੇਲੇਬਲ ਹੈ। ਬਿਲਕੁਲ ਜੀ ਬਿਲਕੁਲ ਜੀ, ਹਾਲਾਤਾਂ ਦੇ ਅਨੁਸਾਰ ਕਿਉਂਕਿ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਮੂਸੇ ਵਾਲੇ ਨਾਲ ਜੁੜੀਆਂ ਹੋਈਆਂ ਨੇ, ਸੋ ਉਹ ਰੱਖੜੀ ਦੇ ਵਿੱਚੋਂ ਹੀ ਉਸ ਭਾਵਨਾ ਨੂੰ ਆਪਣੇ ਸਮਰੱਥਾ ਅਨੁਸਾਰ ਜਿਹੜੀ ਉਹਨਾਂ ਦੇ ਪ੍ਰਤੀ ਸ਼ਰਧਾ ਉਹ ਇਸ ਰੱਖੜੀ ਦੇ ਰਾਹੀਂ ਜਿਹੜੀ ਆ ਉਹ ਪੂਰੀ ਕਰਦੇ ਨੇ, ਦੇਖਦੇ ਨੇ। ਮੈਂ ਇੱਥੇ ਦੇਖਿਆ ਕੁੱਝ ਦੁਕਾਨਾਂ ਦੇ ਉੱਤੇ ਕੁੱਝ ਇਹੋ ਜਿਹੀਆਂ ਰੱਖੜੀਆਂ ਜਿਨ੍ਹਾਂ ਦਾ ਰੰਗ ਜਿਹੜਾ ਹੈ ਉਹ ਸੋਨੇ ਦੀ ਭਾਅ ਮਾਰਦਾ, ਉਹਦੇ ਉੱਤੇ ਚੜੀ ਹੋਈ ਆ ਜੀ ਪਰਤ, ਪਾਣੀ ਚੜਿਆ ਹੋਇਆ, ਕਿਤੇ ਚਾਂਦੀ ਦਾ ਪਾਣੀ ਚੜਿਆ ਹੋਇਆ। ਸੋ ਏਦਾਂ ਦੀਆਂ ਰੱਖੜੀਆਂ ਰੰਗ ਬਿਰੰਗੀਆਂ ਰੱਖੜੀਆਂ, ਹੁਣ ਇੱਥੇ ਇੱਕ ਹੋਰ ਰੱਖੜੀਆਂ ਆਈਆਂ ਜਿਨ੍ਹਾਂ ਚ ਲਾਈਟ ਹੈ, ਛੋਟੇ ਛੋਟੇ ਜਿਹੜੇ ਨੇ ਸੈੱਲ ਉਹਨਾਂ ਰੱਖੜੀਆਂ ਚ ਪਾਏ ਹੋਏ ਨੇ, ਤੇ ਉਹ ਜਦੋਂ ਦਬਾਉਂਦੇ ਨੇ ਜਾਂ ਭੈਣ ਆਪਣੇ ਭਰਾ ਨੂੰ ਜਦੋਂ ਗੰਢ ਮਾਰਦੀ ਹੈ ਰੱਖੜੀ ਦੀ, ਤੇ ਉਹ ਜਗਦੀਆਂ ਨੇ। ਮਤਲਬ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਰੱਖੜੀਆਂ ਨੇ ਜਿਹੜੀਆਂ ਬੱਚਿਆਂ ਨੂੰ ਮੋਹ ਲੈਂਦੀਆਂ ਨੇ, ਮਤਲਬ ਉੱਥੇ ਜਦੋਂ ਖਰੀਦਣ ਜਾਂਦੇ ਨੇ ਤੇ ਬੱਚੇ ਕਹਿੰਦੇ ਨੇ ਮੰਮੀ ਨੂੰ ਜਾਂ ਪਾਪਾ ਨੂੰ ਇਹ ਨੀ ਲੈਣੀ, ਮੈਂ ਆਹ ਰੱਖੜੀ ਲੈਣੀ। ਏਦਾਂ ਦਾ ਜਿਹੜਾ ਉਤਸ਼ਾਹ ਇਹਨਾਂ ਦੇ ਵਿੱਚ ਜਿਹੜਾ ਬੱਚਿਆਂ ਚ ਵੀ ਪੂਰਾ ਉਤਸ਼ਾਹ ਆ ਵੀ ਮੈਂ ਆਪਣੇ ਭਰਾ ਨੂੰ ਰੱਖੜੀ ਬੰਨਣੀ, ਮੈਂ ਆਪਣੇ ਫਾਦਰ ਨੂੰ ਰੱਖੜੀ ਬੰਨੀ, ਆਪਣੇ ਮੈਂ ਦਾਦੇ ਨੂੰ ਰੱਖੜੀ ਬੰਨਣੀ ਹੈ। ਏਦਾਂ ਦਾ ਉਤਸ਼ਾਹ ਜਿਹੜਾ ਮੈਂ ਇੱਥੇ ਵੇਖ ਰਿਹਾ, ਸਾਰੇ ਜਿਹੜੇ ਪੰਜਾਬੀ ਭਾਈਚਾਰੇ ਵਾਲੇ ਆਂਢ ਗੁਆਂਢ ਲੋਕ ਰਹਿ ਰਹੇ ਨੇ ਤੇ ਉਹਨਾਂ ਦੇ ਅੰਦਰ ਏਦਾਂ ਦੀ ਜਿਹੜੀ ਆ ਉਹ ਭਾਵਨਾ ਜਾਂ ਇਹਨਾਂ ਦਾ ਪਿਆਰ ਜਿਹੜਾ ਉਮੜ ਰਿਹਾ। ਸੋ ਇਹ ਸਾਰੇ ਸੰਸਾਰ ਦੇ ਅੰਦਰ ਜਿੱਥੇ ਕਿੱਥੇ ਵੀ ਪੰਜਾਬੀ ਭਾਈਚਾਰਾ ਜਾਂ ਸਾਡਾ ਭਾਰਤੀ ਜਿਹੜਾ ਸੰਸਕ੍ਰਿਤੀ ਦੇ ਲੋਕ ਜਿੱਥੇ ਗਏ ਨੇ ਉੱਥੇ ਸਾਰੇ ਤਿਉਹਾਰ ਮਨਾਉਂਦੇ ਨੇ। ਮੈਂ ਅੱਜ ਇੱਕ ਹੋਰ ਪੁੱਛਿਆ ਕਿਸੇ ਨੂੰ ਵੀ ਤੁਹਾਡੇ ਇੱਥੇ ਤਿਉਹਾਰ ਜਿਹੜੇ ਕਿਹੜੇ ਕਿਹੜੇ ਮਨਾਉਂਦੇ ਨੇ ਗੋਰਿਆਂ ਦੇ ਅੰਦਰ, ਤੇ ਉਹ ਦੱਸਿਆ ਕਹਿੰਦਾ ਵੀ ਗੋਰੇ ਬਹੁਤਾ ਕੋਈ ਤਿਉਹਾਰ ਇੱਥੇ ਸਾਡੇ ਨਹੀਂ ਸੈਲੀਬ੍ਰੇਟ ਕਰਦੇ, ਸਿਰਫ ਜਿਹੜਾ ਸਾਡੇ ਆਪਣੇ ਭਾਈਚਾਰੇ ਵਾਲੇ ਲੋਕ ਨੇ ਇਹ ਸਾਰੇ ਤਿਉਹਾਰਾਂ ਨੂੰ ਮਨਾਉਂਦੇ ਨੇ। ਜੇ ਦੁਸਹਿਰੇ ਦੀ ਗੱਲ ਕਰਦੇ ਹਾਂ, ਦੀਵਾਲੀ ਦੀ ਗੱਲ ਕਰਦੇ ਹਾਂ ਜਾਂ ਹੋਰ ਗੱਲ ਕਰਦੇ ਹਾਂ, ਤੇ ਉਹ ਇਹ ਤਿਉਹਾਰ
सारे सैलीब्रेट जिहड़े ने इत्थे इकट्ठे होके मनाउंदे ने। दशहरे की गल चली तो कहिंदे साडे इक इत्थे ग्राउंड है, तो उस ग्राउंड जिन्ना साडा भाईचारा रल के जिहड़ा इस ग्राउंड दे विच दशहरे नूं बड़ी खूबसूरती नाल मनाउंदा। सो इसे तरह ही इह जिहड़ा त्यौहार है रखड़ी दा, इह ते बड़ा बहुत वधिया त्यौहार है, इक प्रेम की गल है, पर मतलब भैण ते भरा दे अंदर इक जिहड़ी आ उह सांझ बज्जी रहे, इक तंत जुड़ी रहे, हमेशा यत्न करते माहौल है। मैं देखा इतने बड़े मतलब एक दूजे कोऑपरेटिव ने, क्योंकि इतने कले पंजाबी ने, इतने तो गुजराती ने, हिमाचलीए ने, फिर दूजे ने इधर दे लोक ने, बॉम्बे दे लोक बहुत ने, हरियाणवी ने, यूपी दे कुछ लोक ने। सो इत्थे तरह हर जिहड़ी कम्यूनिटी जिहड़ी है इत्थों दे लोक इत्थे जिहड़े ने मैनूं वेखण नूं मिलदे ने, क्योंकि इह सेंटर जिथे सेंटर दे विच इह सारे जिहड़े बजुर्ग ने जदों आउंदे ने तां इन्ना वधिया इन्हां दा माहौल हुंदा, आपो अपनी बोलियां च बोली पाउंदे ने, आपो अपने खाणा घरों लै के आउंदे ने। सो यही इन्हों का इंटरटेनमेंट का जो सब तो वड्डा जिहड़ा जां इन्हां दी जिंदगी का जिहड़ा इंटरटेनमेंट हुण इस वेले, क्योंकि सारे कोई पंजाब तो कोई दूजे सूबे तो रिटायर्ड मतलब कर्मचारी जां अफसर ने जिहड़े इत्थे अपने बच्चियां को आए, कोई पी आर हो गया, कोई टिकन हो गया, कोई टूरिस्ट वीजे ते आया, कोई विजिटर वीजे ते आया, और सारे दे सारे किसी ना किसी थां पुष्क पड़ताल करके तां उह इन्हां सेंटरां दे विच आउंदे ने, ते सेंटरां जाण के अपनी सेहत बरकरार रखने ली, सेहत ली, नाले ते एक्टिव एक्टिविटी करदे ने, सारियां एक्टिविटी जिहड़ियां इत्थे। शुक्रिया लाल साहब। इत्थे कौम आ आनंद तौर ते जिहड़ा एक भारतीय है मतलब जिहड़ा जिसने सेंटर खोले हुए ने, सरकार भी इन्हां नूं मदद करदी है, इत्थों दी सरकार चाहुंदी है कि इह बजुर्ग जिहड़े इन्हां दी सेहत जिहड़ी है उह कायम रहे, इह तंदरुस्त रहण। सो उहदे लई सरकार जिथे मदद करदी उह ਉੱਥੇ ਇੱਥੇ ਐਨ ਜੀ ਓ ਜਿਹੜੀ ਜਥੇਬੰਦੀ ਜਿਹੜੀ ਇੱਥੇ ਸੁਸਾਇਟੀ ਬਣੀ ਹੈ ਸ਼੍ਰੀ ਓਮ ਕੇਸ ਗਰੁੱਪ ਹੈ ਉਹ ਇਹਨੂੰ ਚਲਾ ਰਿਹਾ ਤੇ ਉਹ ਸੈਂਟਰਾਂ ਨੂੰ ਬਹੁਤ ਵਧੀਆ ਢੰਗ ਨਾਲ ਤੇ ਹਾਰ ਵੀ ਮਨਾਉਂਦਾ ਹਰ ਚੀਜ਼ ਜਿਹੜੀ ਹੈ ਇੱਥੇ ਕੰਫਰਟੇਬਲ ਰਹਿੰਦੀ ਹੈ ਜੀ। ਇਹ ਸੀ ਸਾਡੀ ਰੱਖੜੀ ਤੇ ਛੋਟੀ ਜੀ ਪੇਸ਼ਕਸ਼, ਉਧਰੋਂ ਸਿਡਨੀ ਦੀ ਧਰਤੀ ਤੇ ਕੱਲ ਰੱਖੜੀ ਦਾ ਤਿਉਹਾਰ ਬੜੇ ਸ਼ਰਧਾ ਪੂਰਵਕ ਬਣਾਇਆ ਗਿਆ, ਉੱਥੇ ਪੰਜਾਬ ਦੇ ਵਿੱਚ ਵੀ ਭਾਰਤ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ, ਰੰਗ ਬਿਰੰਗੀਆਂ ਰੱਖੜੀਆਂ ਜਿਹੜੀਆਂ ਨੇ ਉਹ ਬਾਜ਼ਾਰਾਂ ਵਿੱਚ ਤੁਰੀਆਂ ਨੇ। ਹਾਲਾਂਕਿ ਮਹਿੰਗਾਈ ਨੇ ਥੋੜ੍ਹੀ ਜਿਹੀ ਮਾਰ ਮਾਰੀ ਹੈ, ਲੇਕਿਨ ਲੋਕਾਂ ਨੂੰ ਕੋਈ ਪਰਵਾਹ ਨਹੀਂ ਮਹਿੰਗਾਈ ਦੀ, ਲੋਕ ਕਹਿੰਦੇ ਵੀ ਅਸੀਂ ਤਾਂ ਤਿਉਹਾਰ ਮਨਾਉਣੇ ਮਨਾਉਣਾ। ਰੱਖੜੀ ਜਿਹੜੀ 10 ਰੁਪਏ ਦੀ ਮਿਲਦੀ ਸੀ ਉਹ 50 ਦੀ ਹੋ ਗਈ, 50 ਵਾਲੀ 100, 100 ਵਾਲੀ 400, ਇੱਦਾਂ ਹੋ ਗਈਆਂ। ਇਹ ਵੀ ਇੱਕ ਛੋਟੀ ਜਿਹੀ ਰੱਖੜੀ ਦੀ ਪੇਸ਼ਕਸ਼, ਹੁਣ ਅਸੀਂ ਅਗਲੇ ਮੂਵਮੈਂਟ ਅਸੀਂ ਚੇਂਜ ਲੈਂਦੇ ਹਾਂ ਜਿਸ ਤਰ੍ਹਾਂ ਸਾਡਾ ਮੁੱਦਾ। ਲਹਿਲ ਸਾਹਿਬ ਕੱਲ ਬਠਿੰਡਾ ਦੇ ਵਿੱਚ ਲਹਿਲ ਸਾਹਿਬ ਰੌਲਾ ਬਹੁਤ ਆ ਰਿਹਾ ਤੁਹਾਡੇ, ਪਲੀਜ਼ ਰੌਲਾ ਹੌਲੀ ਕਰੋ ਪਿੱਛੇ। ਹਾਂਜੀ, ਕੱਲ ਬਠਿੰਡਾ ਦੇ ਵਿੱਚ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਜਿੱਥੇ ਕਹਿੰਦੇ ਕਾਫੀ ਦੇਰ ਰਾਤ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਉਡੀਕ ਕਰਦੇ ਰਹੇ ਬੱਚੇ, ਔਰ ਉਦੋਂ ਮਗਰੋਂ ਬੱਚੇ ਖਿਸਕਦੇ ਹੋਏ ਨਜ਼ਰ ਆਏ। ਔਰ ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਕੌਮਾਂਤਰੀ ਖਿਡਾਰੀ ਜੋਸ਼ ਨੂੰ ਢੀਂਡਸਾ ਨੇ ਖੇਡਾਂ ਵਿੱਚ ਝੰਡਾ ਬਰਦਾਰ ਬਣਨ ਤੋਂ ਕੀਤਾ ਇਨਕਾਰ। ਔਰ ਦੂਜੀ ਇਹਦੇ ਨਾਲ ਇੱਕ ਹੋਰ ਵੀ ਅਪਡੇਟ ਹੈ ਕਿ ਮੇਜਰ ਧਿਆਨ ਚੰਦ ਦੀਆਂ ਤਸਵੀਰਾਂ ਇੱਕਾ ਦੁੱਕਾ ਸੀ, ਔਰ ਭਗਵੰਤ ਮਾਨ ਦੀਆਂ ਫੋਟੋਆਂ ਦੇ ਨਾਲ ਸਾਰਾ ਸਟੇਡੀਅਮ ਜਿਹੜਾ ਹੈ ਉਹ ਭਰਿਆ ਹੋਇਆ ਸੀ। ਇਹ ਮੁੱਖ ਮੰਤਰੀ ਭਗਵੰਤ ਮਾਨ ਖੇਡਾਂ ਵਤਨ ਪੰਜਾਬ ਦੀਆਂ ਪ੍ਰਮੋਟ ਕਰ ਰਹੇ ਜਾਂ ਭਗਵੰਤ ਮਾਨ ਆਮ ਆਦਮੀ ਪਾਰਟੀ ਨੂੰ ਪ੍ਰਮੋਟ ਕਰ ਰਿਹਾ ਹੈ? ਦੇਖੋ ਗੱਲ ਇਹ ਆ ਕਿ ਮੈਂ ਅੱਜ ਜਿੱਥੋਂ ਤੱਕ ਵੀਡੀਓ ਕੁਛ ਦੇਖੀਆਂ ਨੇ ਜਿਹਦੇ ਵਿੱਚ ਭਗਵੰਤ ਮਾਨ ਦੀ ਪਹਿਲਾ ਬਿਆਨ ਹੁੰਦਾ ਸੀ ਕਿ ਅਸੀਂ ਖਿਡਾਰੀਆਂ ਨੂੰ ਮਤਲਬ ਜਿਹੜਾ ਉਹ ਜਿਹੜਾ ਸਟੈਬਲਿਸ਼ ਸ਼ੁਰੂ ਕਰਾਂਗੇ। ਇੱਕ ਬਿਆਨ ਉਹ ਦਿੱਤਾ ਵੀ ਇੱਥੇ ਪਹਿਲਾਂ ਦੇ ਜਿਹੜੀ ਸੀ ਹਿੰਦੀ ਫਿਲਮਾਂ ਦੇ ਜਿਹੜੇ ਕਲਾਕਾਰ ਜਿਹੜੇ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਪੈਸਾ ਲਟਾਉਂਦੇ ਰਹੇ ਨੇ, ਪਰ ਅਸੀਂ ਤੇ ਪੰਜਾਬ ਦੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਦੇਵਾਂਗੇ। ਪਰ ਜਦੋਂ ਮੈਂ ਦੂਜੀ ਵੀਡੀਓ ਵੇਖੀ ਇੱਕ ਉਸ ਖਿਡਾਰੀ ਦੀ ਜਿਹੜਾ ਗੋਲਡ ਮੈਡਲਿਸਟ ਹੈ ਜਿਹੜਾ ਭਾਰਤ ਵਾਸਤੇ ਤੇ ਪੰਜਾਬ ਵਾਸਤੇ ਇੱਕ ਸੋਨੇ ਦਾ ਮੈਡਲ ਲੈ ਕੇ ਆਉਂਦਾ ਤੇ ਉਸ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਗੱਲ ਨਹੀਂ ਕੀਤੀ ਜਾਂਦੀ। ਔਰ ਇੱਕ ਹੋਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਸਾਡੇ ਜਿਹੜੇ ਪਿੱਛੇ ਦੇ ਇੱਕ ਕੁੜੀ ਮੋਹਾਲੀ ਤੋਂ ਜਿਹੜੀ ਆ ਡਰੈਗਨ ਬੋਟ ਦੀ ਭਾਰਤ ਦੀ ਨੁਮਾਇੰਦਗੀ ਕਰਦੀ ਆ, ਭਾਰਤ ਦੀ ਨੁਮਾਇੰਦਗੀ ਕਰਕੇ ਚੌਥੇ ਨੰਬਰ ਤੇ ਆ।
ਉਸ ਕੁੜੀ ਨੂੰ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਦੀ ਸਰਕਾਰ ਨੇ ਅਜੇ ਤੱਕ 9 ਮਹੀਨੇ ਕਹਿੰਦਾ ਭਾਵ ਕਿਸੇ ਤਰੀਕੇ ਦਾ ਕੋਈ ਸਨਮਾਨ ਨਹੀਂ ਦਿੱਤਾ ਜੀ। ਔਰ ਪਿੱਛੇ ਜੇ ਗੋਲਡ ਮੈਡਲਿਸਟ ਜਿਹੜਾ ਆਉਂਦਾ ਨਾ ਤੇ ਜਦੋਂ ਬੱਸ ਤੇ ਦੇਸੀ ਬੱਸ ਤੇ ਕਰਕੇ ਰੋਡਵੇਜ ਦੀ ਬੱਸ ਤੇ ਕਰਕੇ ਏਅਰਪੋਰਟ ਤੋਂ ਮਾਰ ਕੇ ਜਦੋਂ ਪਹੁੰਚਦੇ ਪਹੁੰਚਦਾ ਤੇ ਕੋਈ ਨਾ MLA ਨਾ ਕੋਈ ਅਧਿਕਾਰੀ ਔਰ ਨਾ ਹੀ ਕੋਈ ਬੰਦਾ ਉਹਨੂੰ ਰਿਸੀਵ ਕਰਨ ਵਾਸਤੇ ਲੈ ਕੇ ਆਇਆ। ਅਖੀਰੀ ਦੁਖੀ ਹੋ ਕੇ ਉਹਨੇ ਬੱਸ ਜਦੋਂ ਉਤਰਿਆ ਤਾਂ ਉਹਨੇ ਗੱਲ ਕਹੀ ਕਿ ਅੱਜ ਤੋਂ ਬਾਅਦ ਮੈਂ ਖੇਡਾਂ ਤੋਂ ਸੰਨਿਆਸ ਲੈ ਲੈਣਾ। ਜੀ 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 ਕਿੱਡੀ ਵੱਡੀ ਮੱਥੇ ਤੇ ਟੰਗ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਹੈਲੀਕਾਪਟਰਾਂ ਤੇ ਜਾ ਜਾ ਕੇ ਕਰੋੜ ਰੁਪਈਆ ਤੇ ਉਧਰੋਂ ਕੋਸਟ ਤੇ ਇਸ਼ਤਿਹਾਰ ਗੋਲਡ ਲਾ ਕੇ ਤੇ ਲੱਖਾਂ ਤੇ ਕਰੋੜਾਂ ਰੁਪਈਆ ਲੋਕਾਂ ਦਾ ਜਿਹੜਾ ਟੈਕਸਾਂ ਦਾ ਉਹ ਬਰਬਾਦ ਕਰ ਰਿਹਾ ਪਰ ਪੰਜਾਬ ਦੇ ਖਿਡਾਰੀਆਂ ਲਈ ਉਹਦੇ ਕੋਈ ਇੰਨਾ ਸਮਾਂ ਨਹੀਂ, ਉਹਨਾਂ ਨੂੰ ਨਵਾਜਣ ਦਾ ਕੋਈ ਸਮਾਂ ਨਹੀਂ। ਸੋ ਇਸ ਕਰਕੇ ਮੈਂ ਇੱਥੇ ਪੀਰਾਂ ਵੇਖਿਆ ਇਹ ਦੇਸ਼ ਖੇਡ ਨੂੰ ਕਿਵੇਂ ਪ੍ਰਮੋਟ ਕਰਦੇ ਨੇ, ਸਕੂਲਾਂ ਤੋਂ ਲੈ ਕੇ ਪ੍ਰਮੋਟ ਕਰਦੇ ਨੇ। ਇੱਡੇ ਅੱਛੇ ਇੱਥੋਂ ਦੇ ਖੇਡ ਮੈਦਾਨ ਨੇ ਕਿ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ। ਤੇ ਫਿਰ ਅਸੀਂ ਕਹਿੰਦੇ ਵੀ ਭਾਰਤ ਦੇ ਜਿਹੜੇ ਖਿਡਾਰੀ ਨੇ ਜਾਂ ਪੰਜਾਬ ਦੇ ਖਿਡਾਰੀ ਕੋਈ ਮੈਡਲ ਲੈ ਕੇ ਨਹੀਂ ਆਉਂਦੇ, ਜਦੋਂ ਉਹਨਾਂ ਨੂੰ ਸਰਕਾਰਾਂ ਨੇ ਕੋਈ ਮਦਦ ਨਹੀਂ ਕਰਨੀ। ਹੁਣ ਇਹ ਨਵੀਂ ਮਿਸਾਲ ਹੈ ਜਿਹੜੀ ਬਠਿੰਡੇ ਦੇ ਖੇਡ ਸਟੇਡੀਅਮ ਚ ਵਾਪਰੀ ਹੈ, ਕੋਈ ਇਹ ਨਿੰਦਣ ਜੋਗੀ। ਔਰ ਇੱਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਬਾਕੀ ਇਹ ਬੋਰਡ ਲਾ ਲਾ ਕੇ ਲੱਖਾਂ ਰੁਪਇਆ ਬਰਬਾਦ ਕਰਨਾ ਜਾਂ ਹੈਲੀਕਾਪਟਰਾਂ ਦੇ ਚੜ ਚੜ ਕੇ ਦੂਜਿਆਂ ਸੂਬਿਆਂ ਦੀਆਂ ਉੱਥੇ ਝੂਠ ਝੱਪਾ ਬੋਲ ਕੇ ਇਹ ਗੱਲਾਂ ਕਰਨੀਆਂ ਉਹ ਮਾਣੀਆਂ। ਚੰਗਾ ਹੋਏ ਤੇ ਆਪਣੇ ਖਿਡਾਰੀਆਂ ਨੂੰ, ਆਪਣੀ ਖੇਡ ਨੂੰ, ਆਪਣੇ ਸਟੂਡੈਂਟਸ ਨੂੰ, ਆਪਣੇ ਵਿਦਿਆਰਥੀਆਂ ਨੂੰ, ਸਕੂਲਾਂ ਨੂੰ ਤੇ ਹੋਰ ਨਾਲ ਸਭਨਾਂ ਨੂੰ ਸੁਧਾਰਨ ਦਾ ਜਿਹੜਾ ਯਤਨ ਕਰੇ ਤਾਂ ਕਿ ਇਹ ਸਾਡੀ ਜ਼ਬਾਨੀ ਹੈ, ਇਹ ਸਾਡਾ ਭਵਿੱਖ ਹੈ। ਲੈ ਸੋ ਇਸ ਕਰਕੇ ਜੇ ਤੁਸੀਂ ਇਹ ਖੇਡ ਨੂੰ ਜਿੰਦਾ ਰੱਖਣਾ ਤਾਂ ਸਾਨੂੰ ਕੁਝ ਨਾ ਕੁਝ ਇਹਨਾਂ ਖਿਡਾਰੀਆਂ ਲਈ ਉਹ ਕਰਨਾ ਹੀ ਪਏਗਾ। ਭਗਵੰਤ ਮਾਨ ਦੀ ਗੱਲ ਨੀ, ਜਦੋਂ ਸੁਖਬੀਰ ਬਾਦਲ ਵੀ ਹੁੰਦਾ ਹੈ ਜਾਂ ਕੈਪਟਨ ਅਮਰਿੰਦਰ ਸਿੰਘ ਬੇੜੀ ਖਾਲਾ, ਏਦਾਂ ਨਹੀਂ ਸੀਗਾ ਕੈਪਟਨ ਅਮਰਿੰਦਰ, ਏਦਾਂ ਨਹੀਂ ਸੀਗਾ। ਇਹ ਉਦੋਂ ਨਾ ਜਿਹੜੇ ਆਮ ਲੋਕ ਹੈ ਨਾ, ਆਮ ਲੋਕਾਂ ਤੋਂ ਆਮ ਲੋਕ ਬਹੁਤ ਦੂਰੀ ਬਣਾ ਕੇ ਰੱਖਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਸਿਕਿਉਰਿਟੀ ਬਾਅਦ ਦਾ ਪਤਾ ਨਹੀਂ ਬੜ ਦੇਣਗੇ ਨਹੀਂ ਦੇਣਗੇ। ਇਹ ਲੋਕਾਂ ਵਾਸਤੇ ਖੇਡਾਂ ਨੇ, ਪਤਾ ਨਹੀਂ ਕਾਰਨ ਕੀ ਹੈ ਵੀ ਇੰਨੀ ਸਿਕਿਉਰਿਟੀ ਤੁਸੀਂ ਪੂਰੇ ਸਟੇਡੀਅਮ ਨੂੰ ਤੁਸੀਂ ਛਾਉਣੀ ਦੇ ਰੂਪ 'ਚ ਧਾਰਨ ਕਰ ਦਿੰਦੇ ਹੋ, ਪਤਾ ਨਹੀਂ ਕਿਹੜਾ ਰੱਬ ਆ ਰਿਹਾ। ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਇਸ ਗੱਲ ਨੂੰ ਠੱਲ ਪਾਉਣੀ ਪਊਗੀ। ਹੁਣ ਵਿਦੇਸ਼ਾਂ ਦੇ ਵਿੱਚ ਵੀ ਪ੍ਰਧਾਨ ਮੰਤਰੀ ਜਾਂਦਾ, ਉੱਥੇ ਵੀ ਖੇਡ ਮੇਲੇ ਹੁੰਦੇ ਨੇ, ਉੱਥੇ ਵੀ ਸਪੋਰਟਸ ਦੀਆਂ ਬਹੁਤ ਵੱਡੀਆਂ ਮੀਟਾਂ ਹੁੰਦੀਆਂ ਨੇ, ਉੱਥੇ MLA MP ਸਭ ਜਾਂਦੇ ਨੇ, ਪਰ ਉੱਥੇ ਕੋਈ ਇੱਕਾ ਦੁੱਕਾ ਪੁਲਿਸ ਵਾਲੇ ਨਜ਼ਰ ਆਉਂਦੇ ਨੇ। ਪਰ ਇੱਥੇ ਸਾਡੇ ਹਿੰਦੁਸਤਾਨ 'ਚ ਹਾਲਾਤ ਹੈ, ਇੱਕ MLA ਨੇ ਕਿ ਅਗਰ ਖੇਡ ਮੇਲੇ ਵਿੱਚ ਜਾਣਾ ਤਾਂ ਘੱਟੋ ਘੱਟ 50 ਪੁਲਿਸ ਵਾਲੇ ਪਹਿਲਾਂ ਡਿਊਟੀ ਲੈ ਖੜੇ ਹੁੰਦੇ ਨੇ, 30 ਉਹਦੇ ਨਾਲ ਗਏ ਹੁੰਦੇ, ਨਾਲ ਉਹਦੇ ਨਾਲ ਚੇਲੇ ਚਪਾਟੇ ਗਏ ਹੁੰਦੇ ਨੇ। ਇਹ ਇੱਦਾਂ ਦੇ ਹਾਲਾਤਾਂ ਦੇ ਵਿੱਚ ਇਹ ਖੇਡਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾਊਗਾ? ਫਿਰ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਇੱਕ ਰਿਪੋਰਟ ਭੇਜੀ ਸੀ ਕੈਨੇਡਾ ਦੇ ਸਰੀ ਸਪੋਰਟਸ ਕਲੱਬ ਜਿਹੜੇ ਉੱਥੇ ਸਪੋਰਟਸ ਮੈਦਾਨ ਦੀ ਜੀ, ਜਿੱਥੇ ਵਰਲਡ ਪੱਧਰ ਤੋਂ ਹਾਕੀ ਦੀਆਂ ਜਿਹੜੀਆਂ ਟੀਮਾਂ ਉੱਥੇ ਮੈਚ ਖੇਡਣ ਆਈਆਂ ਸੀ, ਉਸ ਮੈਚ ਦੇ ਦੌਰਾਨ 3 ਦਿਨ ਚੱਲੇ ਉਸ ਮੈਚ ਦੇ ਦੌਰਾਨ ਤੁਸੀਂ ਹੈਰਾਨ ਹੋਵੋਗੇ, ਕਈ MP ਆਏ, ਕਈ MLA ਆਏ, ਕਈ ਹੋਰ ਲੋਕ ਆਏ, ਕਿਸੇ ਨਾ ਵੀ ਇੱਕ 20 ਬੰਦਾ ਸਿਕਿਉਰਿਟੀ ਦਾ, ਨਾ ਹੀ ਕੋਈ ਸਰਕਾਰੀ ਗੱਡੀ ਔਰ ਨਾ ਹੀ ਕਿਸੇ ਸਰਕਾਰੀ ਤੌਰ ਤੇ ਕੋਈ ਹੋਰ ਕਿਸੇ ਕਿਸਮ ਦਾ ਉਹਨਾਂ ਨੂੰ ਫੈਸਿਲਿਟੀ ਜਿਹੜੀ ਪ੍ਰੋਵਾਈਡ ਕੀਤੀ ਗਈ, ਉਹ ਆਏ ਆਣ ਕੇ ਆਸ਼ੀਰਵਾਦ ਦਿੱਤਾ, ਆਪਾਂ ਆਸ਼ੀਰਵਾਦ ਤੁਰ ਕੇ ਆਏ, ਤੁਰ ਕੇ ਗਏ ਆਪਣੀ ਗੱਡੀ 'ਚ, ਉਹਨਾਂ ਦੀ ਕੋਈ 1-20 ਬੰਦਾ ਉਹਨਾਂ ਦੇ ਨਾਲ ਨਹੀਂ ਸੀ। ਅੱਜ ਤੱਕ ਮੈਂ ਆਸਟ੍ਰੇਲੀਆ ਵੀ ਹੋਇਆ ਆ, ਇੱਥੇ ਵੀ ਕੋਈ MP ਕੋਈ MLA ਤੇ ਕੋਈ ਕਿਸੇ ਕਿਸਮ ਦਾ ਬੰਦਾ ਇਹ ਨਹੀਂ ਵੀ ਉਹ ਗੱਡੀ ਦੇ ਅੱਗੇ ਅੱਗੇ ਜਿਹੜੀ ਆ ਉਹ ਸਕਾਟ ਜਾਂਦੀ ਹੋਵੇ। ਇਸੇ ਕਰਕੇ ਇਹ ਲੋਕ ਜਿਹੜੇ ਨੇ ਇੱਧਰ ਦੇ ਜਿਹੜੇ ਵਿਦੇਸ਼ੀ ਨੇ ਜਿਹਨਾਂ ਲਿਆ, ਹੁਣ ਮੈਂ ਗੱਲ ਕੱਲ ਵੀ ਗੱਲ ਚੱਲ ਰਹੀ ਸੀ ਕੁਛ ਬੰਦਿਆਂ ਦੇ ਨਾਲ ਵੀ ਭਾਰਤ ਦੇ ਅੰਦਰ ਤੇ ਪੰਜਾਬ ਦੇ ਅੰਦਰ ਆਪਣੇ ਸੋਰੀ ਆਸਟ੍ਰੇਲੀਆ ਜਾਂ ਕੈਨੇਡਾ ਦੇ ਅੰਦਰ ਇੱਦਾਂ ਦਾ ਕਿਉਂ ਨਹੀਂ ਮਾਹੌਲ ਹੈਗਾ, ਇੱਥੇ ਕਿਉਂ ਲੋਕ ਸੁਖੀ ਨੇ, ਇੱਥੇ ਕਿਉਂ ਲੋਕਾਂ ਨੂੰ ਸੁੱਖ ਸਹੂਲਤਾਂ? ਇਸ ਕਰਕੇ ਆ ਕਿ ਇੱਥੇ 60% ਰੁਪਈਆ ਜਿਹੜਾ ਟੈਕਸਾਂ ਦਾ ਉਹ ਸਾਡੇ ਇਹਨਾਂ ਸਿਕਿਉਰਿਟੀ ਜਿਹੜੀ ਪ੍ਰੋਵਾਈਡ ਕੀਤੀ ਗਈ ਆ ਜਾਂ ਜਿਹੜੇ ਇਹ ਸਾਡੀਆਂ ਗੱਡੀਆਂ ਇਹ ਪੁਲਿਸ ਦੀ ਸਿਕਿਉਰਿਟੀ ਸਾਰਾ ਖਰਚਾ ਤੇ ਇਹਨਾਂ ਤੇ ਹੋ ਜਾਂਦਾ ਜਾਂ ਬੋਟਾਂ ਤੇ ਹੋ ਜਾਂਦਾ ਜੀ ਜਾਂ ਇਹਨਾਂ ਦੇ ਹੈਲੀਕਾਪਟਰਾਂ ਦੇ ਖਰਚ ਹੋ ਜਾਂਦਾ। ਇਹ ਵੀ ਪੈਸਾ ਇਸ ਦੇਸ਼ ਦੇ ਅੰਦਰ ਜਿਹੜਾ ਉਹ ਮਤਲਬ ਜਿਹੜਾ ਇੱਥੇ ਇਹ ਕੋਈ ਹੈ ਨਹੀਂ ਜਿਹਦੀ ਵਜ੍ਹਾ ਕਰਕੇ ਇਹ ਦੇਸ਼ ਜਿਹੜੇ ਨੇ ਆਪਣੇ ਜਿਹੜੇ ਖਿਡਾਰੀਆਂ ਨੂੰ ਮਤਲਬ ਉਤਸ਼ਾਹਿਤ ਕਰਨ ਵਾਸਤੇ ਚੰਗੇ ਚੰਗੇ ਮੈਦਾਨ, ਉਹਨਾਂ ਦੀ ਖੁਰਾਕ ਤੇ ਉਹਨਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕਰਦੇ ਨੇ, ਇਹ ਮੈਂ ਆਪਣੇ ਅੱਖੀ ਕੈਨੇਡਾ ਦੇ ਸਰੀ ਸ਼ਹਿਰ ਦੇ
मैचा के दौरान हाकी के मैचा कबड्डी के मैचा दौरान वो मैं देखी। सो इस करके इतने तो किसी सरपंच सद लो या किसी होर सद लो तो चार गनमैन से दस बंदे लंडू होर तुरे सकते बिलकुल कुछ ने। सो चंगा हो गया पंजाब जो ना जे असल च मैं हूं भी गल करते कहते ने भी कुछ ग्रुप आते ने पंजाब तो या भारत तो जेडे इतों के एजुकेशन सिस्टम या इतों के विकास न या सेहत सहूलत जो मैडिकल सिस्टम है उन्होंने या होर चीज वेखन आते हैं भी इतों के देश किवें प्रबंध करते हैं ता कि असीं पंजाब जाके लागू करिए जिमें कि हम सिंगापुर मास्टर वास्ते ग्रुप भेजे गए चार ग्रुप भेजे लखा रुपये उत्थे खर्चे गए पर की मास्टर ने आके स्कूल च सुधार किया कोई कोई बिल्डिंगा बनाई कुछ सिस्टम च वधिया होया ना यह सिर्फ तो सिर्फ ऐशो परस्ती करके आपो अपने घर चले जाते हैं सरकार का खर्चा करा देंगे ने भगवंत मान होनी अजे मीह मगरों का तो सुथन पहले ही चुक लेंगे ने पहले हजारा ही बोर्ड ला के लखा रुपया जरा खर्च देंगे ने होर कुछ भी नहीं। सो सच जरा दूसरी गल है मैं कई बार वेखिया वीडियो वेखना भगवंत मान जो कि जाता मैं ये गल साबित कह रहा कि भगवंत मान नू भी कहना चाहना कि तुम जो जाने जे कि इकट्ठ जाने कि पिंड जाने तो घट्टो घट गड्डी तो उतर के उस पिंड की सत कि बैठो भगवंत मान दे जो हूटर बजते हूटर से बड़ा तंज कसदा सी भी चू चू करते हूटर आ रहे ने और जो मेरी सरकार आ गई मैं तो थोड़े से आम ही भी थोड़े से घुल मिल जा करना मैनू थोड़े तो की खतरा तुम तो वोटा पा रहे हो मैनू ਐਲਾਨ ਕਰਦਾ ਪਿੰਡ ਵਾਲਿਆਂ ਨੂੰ ਜਾਂ ਇਲਾਕੇ ਵਾਲਿਆਂ ਨੂੰ ਵੀ ਆ ਜਾਓ ਆਪੋ ਆਪਣਾ ਜਿਹੜਾ ਸਮਾਨ ਆ ਢੇਰੀ ਇੱਥੇ ਕਰੋ ਜਿਵੇਂ ਫਿਲਮਾਂ ਦੇ ਵਿੱਚ ਮਤਲਬ ਖਲਨਾਇਕ ਜਾਂਦੇ ਨੇ ਉਹਦੇ ਗੁੰਡੇ ਜਾਂਦੇ ਨੇ ਤੇ ਉਹ ਕਾਰਾਂ 'ਚ ਖਲੋ ਖਲੋ ਕੇ ਆਪਣੇ ਦਰਵਾਜ਼ਿਆਂ ਤੇ ਲੋਕਾਂ ਨੂੰ ਜਿਹੜਾ ਕਰਦੇ ਨੇ ਸੋ ਇੱਕ ਮਤਲਬ ਉਹਦੀ ਮਰਜ਼ਾਦਾ ਇੱਕ ਜੀਰ ਮੈਂ ਗੱਲ ਕਹੂੰਗਾ ਵੀ ਲੋਕਾਂ ਦੇ ਅੰਦਰ ਅੱਜ ਵੀ ਭਗਵੰਤ ਮਾਨ ਦੇ ਵਿਦੇਸ਼ਾਂ 'ਚ ਬੈਠੇ ਜਿਹੜੇ ਟੈਨਰ ਆਏ ਨਾ ਉਹਨਾਂ ਦੇ ਦਿਲ 'ਚ ਅੱਜ ਵੀ ਭਗਵੰਤ ਮਾਨ ਦੇ ਭਾਵੇਂ ਉਹ ਚੁਟਕਲੇ ਹੀ ਬੋਲਦਾ ਚਾਹੇ ਉਹ ਕਮੇਡੀ ਕਰਦਾ ਫਿਰ ਵੀ ਸਤਿਕਾਰ ਹੈ फिर भी सत्कार है भी चलो मौका दो इन्हों हो सकता है ये चार साल जो दोस्त तीन साल रह गए सुधार कर लेन पर मैं नहीं लगता सुधार इस करके नहीं हो रहा कि भगवंत मान ने अपने विरोध का जेड़े ना बहुत दरवाजे खोल ले कितने गवर्नर नाल उहदा पंगा कितने उहदा कांग्रेस नाल पंगा कितने उहदा किसे नाल पंगा हुण नवा जिहड़ा शुरू कर लिया पंचायतां दा खड़ा कर लिया अज हाई कोर्ट ने इन्हां नूं उह झाड़ पाई है कि तुहानूं किहड़े कानून है जिहड़े तुहानूं पावर दित्तियां गईआं कि तुसीं इक इलैक्टेड जिहड़ी हैगी है उह पंचायत जिहड़ी है साडा पंचायती विभाग है साडीआं ग्राम पंचायतां नूं तोड़न दा तुसीं दस्सिआ जावे किन्नां कारणां करके तोड़ी गई है की बेनीफिट से सिर्फ जिहड़े तुसीं उह लाए ने अधिकारी लाते दसना पंद्रह पंद्रह पिंडां दे ते तुसीं लाते की उह खर्चा नहीं करनगे पिंडां दा विकास नहीं रुक जू ये उत्थे कोई जवाब नहीं दे पाए जी जी सो उत्थे भी इहदियां जिहड़े झूठ ते पखंड जिहड़े ने फैसला लैण तों पहलां भी कदे इन्हां ने इह सोचण दी कदर नहीं कीता कि इहदा कानूनी पक्क की होगा की कानून दी कसौटी ते गल पूरी उतरदी वी है कि नहीं जे मैं इह गल कहां भी जिद्दां इन्हां ने धक्के नाल इन्हां नूं ਉਹਦੇ ਖਿਲਾਫ ਕੁਝ ਨਾ ਕੁਝ ਤੇ ਆਵਾਜ਼ ਉਠਾਉਣਗੇ ਨਾ
ਪਿੱਛੇ ਦੇ ਹੁਣੇ ਇੱਕ ਮੈਂ ਛੋਟੀ ਜਿਹੀ ਗੱਲ ਕਰਕੇ ਦੱਸਦਾ ਤੇ ਪਿੱਛੇ ਦੇ ਇੱਕ ਉਹਨਾਂ ਨੇ ਹਾਈ ਕਮਾਂਡ ਨੇ ਇੱਕ ਗਰੁੱਪ ਭੇਜਿਆ ਸੀ ਪੰਜਾਬ ਦੇ ਐਮਐਲਏਆਂ ਦੇ ਜਿਹਨੂੰ ਪ੍ਰੋਗਰੈਸ ਰਿਪੋਰਟ ਲਈ ਜੀ ਉਹਨਾਂ ਦੇ ਕਾਰਨ ਲਈ ਵੀ ਕੀ ਐਮਐਲਏ ਜਿਹੜੇ ਨੇ ਜਾਂ ਸਾਡੇ ਜਿਹੜੇ ਆਮ ਵਰਕਰ ਨੇ ਜਿਹੜੇ ਮਤਲਬ ਪ੍ਰਧਾਨ ਨੇ ਸਕੱਤਰ ਨੇ ਜਾਂ ਹੋਰ ਬਲਾਕ ਸਮਿਤੀ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ ਪ੍ਰਧਾਨ ਨੇ ਉਹਨਾਂ ਦੀ ਐਕਟਿਵਿਟੀ ਨੋਟ ਕਰਨ ਵਾਸਤੇ ਤੇ ਉਹਨਾਂ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਹੈ ਉਹ ਚ ਕਈ ਐਮਐਲਏਆਂ ਨੂੰ ਦਰਕਾਰਿਆ ਗਿਆ ਔਰ ਉਹਨਾਂ ਦੀ ਕਾਰਵਾਈਆਂ ਨੂੰ ਨਿਗਲੈਕਟ ਕੀਤਾ ਗਿਆ ਵੀ ਇਹ ਪੰਜਾਬ ਦੇ ਜਿੰਨੇ ਵੀ ਐਮਐਲਏ ਨੇ ਜਿਹੜੇ ਚੁਣੇ ਗਏ ਨੇ ਆਮ ਆਦਮੀ ਪਾਰਟੀ ਤੋਂ ਉਹਨਾਂ ਦਾ ਪੱਧਰ ਬਹੁਤ ਨੀਵੇਂ ਪੱਧਰ ਤੇ ਚਲ ਗਿਆ ਜਿਹਦੇ ਕਰਕੇ ਲੋਕ ਇਹਨਾਂ ਨੂੰ ਪਿੰਡਾਂ ਚੋਂ ਉਵੇਂ ਜਿਵੇਂ ਅਕਾਲੀਆਂ ਤੇ ਕਾਂਗਰਸੀਆਂ ਤੇ ਭਾਜਪਾਈਆਂ ਨੂੰ ਭਜਾਉਂਦੇ ਰਹੇ ਨਾ 2022 ਚ ਇਸੇ ਤਰ੍ਹਾਂ ਹੁਣ ਜਿਹੜੇ ਪਿੰਡ ਚ ਜਾਂਦੇ ਨੇ ਪੰਚਾਇਤੀ ਚੋਣਾਂ ਵਾਸਤੇ ਜਾਂ ਕਿਸੇ ਵਾਸਤੇ ਲੋਕੀ ਇਹਨਾਂ ਦਾ ਮੁਕਾਬਲਾ ਕਰਨ ਨੂੰ ਤਿਆਰ ਹੋ ਗਏ ਉਹਨਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ ਸ਼ੁਕਰੀਆ ਜੀ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਇਹ ਸੀ ਨਿਰੰਜਨ ਸਿੰਘ ਜੀ ਲਹਿਰ ਸਾਡੇ ਸਿਡਨੀ ਤੋਂ ਆਸਟ੍ਰੇਲੀਆ ਤੋਂ ਸਾਡੇ ਸੀਨੀਅਰ ਪੱਤਰਕਾਰ ਉਧਰੋਂ ਤੁਹਾਨੂੰ ਪਤਾ ਕਿ 2024 ਦੀਆਂ ਚੋਣਾਂ ਇਲੈਕਸ਼ਨ ਜਿਹੜੀ ਬਿਲਕੁਲ ਨੇੜੇ ਆ ਰਹੀਆਂ ਨੇ ਔਰ ਭਾਜਪਾ ਨੇ ਪੱਤਾ ਖੇਡਦੇ ਹੋਏ 200 ਰੁਪਏ ਜਿਹੜਾ ਗੈਸ ਘਰੇਲੂ ਗੈਸ ਸਿਲੰਡਰ ਸੀ ਉਹ ਸਸਤਾ ਕਰਤਾ ਇਸ ਗੱਲ ਦਾ ਫਾਇਦਾ ਭਾਜਪਾ ਨੂੰ ਹੁੰਦਾ ਜਾਂ ਨਹੀਂ ਹੁੰਦਾ ਪਰ ਲੋਕ ਭਲੀ ਭਾਂਤ ਜਾਣਦੇ ਨੇ ਕਿ ਚੋਣਾਂ ਦੇ ਦੌਰਾਨ ਇਹ 200 ਰੁਪਏ ਗੈਸ ਸਸਤੀ ਹੋ ਸਕਦੀ ਹੈ ਲੇਕਿਨ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜੇ 200 ਰੁਪਇਆ ਹੁਣ ਸਸਤੀ ਹੋ ਸਕਦੀ ਹੈ ਤਾਂ 200 ਰੁਪਇਆ ਸਾਰਾ ਸਾਲ ਵੀ ਸਾਰੀ ਉਮਰ ਵੀ ਸਸਤੀ ਹੋ ਸਕਦੀ ਹੈ ਕਿਉਂਕਿ ਇੰਨਾ ਵੱਡਾ ਬੈਨੀਫਿਟ ਜਿਹੜਾ ਅੰਬਾਨੀ ਅਡਾਨੀਆਂ ਨੂੰ ਦਿੱਤਾ ਜਾ ਰਿਹਾ ਮੋਦੀ ਸਰਕਾਰ ਦੇ ਰਹੀ ਹੈ ਇਹ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕਾ ਜਿਹੜੀ ਹੈ ਉਹ ਪੈਦਾ ਕਰਦੀ ਹੈ ਦੋਸਤੋ ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿਸ ਤਰ੍ਹਾਂ ਦੀ ਲੱਗੀ ਆਪਣੇ ਵਿਚਾਰ ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ ਕੱਲ੍ਹ ਫਿਰ ਮਿਲਾਂਗੇ ਕਿਸੇ ਨਵੀਂ ਚਰਚਾ ਦੇ ਨਾਲ ਤਦ ਤੱਕ ਲਈ ਇਜਾਜ਼ਤ ਦੇ ਦਿਓ ਰੱਬ ਰਾਖਾ